हेलो फ्रेंड्स वेलकम टू माय यूट्यूब चैनल। मैं हाँ दिव्या शर्मा। ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਹੇਅਰ ਫਾਲ ਨੂੰ ਰੋਕਣ ਵਾਸਤੇ ਕੀ ਕਰਨਾ ਚਾਹੀਦਾ ਹੈ। ਇਹਦੇ ਵਾਸਤੇ ਤੁਹਾਨੂੰ 3 ਟ੍ਰੀਟਮੈਂਟ ਦੱਸੇ ਜਾਣਗੇ ਤੇ ਤਿੰਨਾਂ ਨੂੰ ਫੋਲੋ ਕਰਨਾ ਬਹੁਤ ਜ਼ਰੂਰੀ ਹੈ ਤਾਂ ਕਿ ਹੇਅਰ ਫਾਲ ਜਿਹੜਾ ਹੋ ਰਿਹਾ ਜਾਂ ਫਿਰ ਛੋਟੀ ਉਮਰ 'ਚ ਹੀ ਵਾਲ ਝੜਨ ਲੱਗ ਗਏ ਨੇ ਉਹ ਚੀਜ਼ ਬੰਦ ਹੋ ਜੇ। ਸਭ ਤੋਂ ਵੱਡੀ ਚੀਜ਼ ਹੈ ਕਿ ਜਿਹੜੇ ਵੀ ਲੋਕਾਂ ਦੇ ਵਿੱਚ ਐਸਿਡਿਟੀ ਗੈਸ ਬਹੁਤ ਜ਼ਿਆਦਾ ਬਣਦੀ ਹੈ ਜਾਂ ਫਿਰ ਸਿਰ ਦਰਦ ਬਹੁਤ ਜ਼ਿਆਦਾ ਹੁੰਦਾ ਹੈ, ਉਹਨਾਂ ਦੇ ਵਿੱਚ ਹੇਅਰ ਫਾਲ ਜ਼ਿਆਦਾ ਦੇਖਿਆ ਜਾਂਦਾ ਹੈ ਕਿਉਂਕਿ ਉਹਨਾਂ ਦੀ ਬਾਡੀ ਨੂੰ ਉਹ ਸਾਰੇ ਪੋਸ਼ਕ ਤੱਤ ਨਹੀਂ ਮਿਲ ਪਾਉਂਦੇ ਜੋ ਕਿ ਬਹੁਤ ਜ਼ਰੂਰੀ ਹੁੰਦੇ ਨੇ ਤੇ ਉਹ ਐਸਿਡਿਟੀ ਦੇ ਰੂਪ ਦੇ ਵਿੱਚ ਉਹਨਾਂ ਦੇ ਸਿਰ ਦੇ ਉੱਪਰ ਸਿਰ ਦਰਦ ਦਾ ਕਾਰਨ ਵੀ ਬਣ ਜਾਂਦੇ ਨੇ ਤੇ ਹੇਅਰ ਫਾਲ ਦਾ ਕਾਰਨ ਵੀ ਬਣ ਜਾਂਦੇ ਨੇ ਜਿਹੜੇ ਕਿ ਰੂਟਸ ਨੂੰ ਵਾਲਾਂ ਦੀ ਰੂਟਸ ਨੂੰ ਕਮਜ਼ੋਰ ਕਰ ਦਿੰਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਟ੍ਰੀਟਮੈਂਟ ਦੀ। ਸਭ ਤੋਂ ਫਸਟ ਤੁਸੀਂ ਆਇਲੀ ਫੂਡ ਨਹੀਂ ਖਾਣਾ ਤੇ ਬਹੁਤ ਜਲਦੀ ਖਾਣਾ ਨਹੀਂ ਖਾਣਾ ਹੈ। ਐਸਿਡਿਟੀ ਗੈਸ ਨਾ ਬਣੇ ਤਾਂ ਕਰਕੇ ਆਇਲੀ ਫੂਡ ਅਵੋਇਡ ਹੀ ਕਰੋ, ਚੰਗੀ ਗੱਲ ਹੈ। ਹੁਣ ਆਪਾਂ ਟ੍ਰੀਟਮੈਂਟ ਦੀ ਗੱਲ ਕਰੀਏ ਤਾਂ ਤੁਸੀਂ ਆਪਦੀ ਨਾਭੀ ਦੇ ਵਿੱਚ ਕੋਕੋਨਟ ਆਇਲ ਰਾਤ ਨੂੰ 2 ਬੂੰਦਾਂ ਜ਼ਰੂਰ ਪਾਉਣੀਆਂ ਨੇ, ਪਾ ਕੇ ਸੌਣਾ ਹੈ। ਇਹਦੇ ਨਾਲ ਨਾਭੀ ਜਿਹੜੀ ਹੈ ਉਹ ਆਇਲ ਨੂੰ ਡਿਟੈਕਟ ਕਰਦੀ ਹੈ ਤੇ ਕੋਕੋਨਟ ਆਇਲ ਜੇ ਨਾਭੀ ਡਿਟੈਕਟ ਕਰ ਲਵੇ ਤੇ ਹੇਅਰ ਫਾਲ ਰੁਕਦਾ ਹੈ। ਇਸ ਤੋਂ ਇਲਾਵਾ ਤੁਸੀਂ ਕੀ ਕਰਨਾ ਹੈ, ਜਦੋਂ ਵੀ ਸ਼ੈਂਪੂ ਯੂਜ਼ ਕਰ ਰਹੇ ਹੋ ਉਹਦੇ ਵਿੱਚ ਤੁਸੀਂ ਅੱਧਾ ਚਮਚ ਕੋਕੋਨਟ ਆਇਲ ਤੇ ਅੱਧਾ ਚਮਚ ਆਮਲੇ ਦਾ ਜੂਸ ਪਾ ਕੇ ਹੀ ਸ਼ੈਂਪੂ ਨੂੰ ਆਪਦੇ ਵਾਲਾਂ ਦੇ ਉੱਪਰ ਲਗਾਉਣਾ ਹੈ ਤਾਂ ਕਿ ਸ਼ੈਂਪੂ ਦੇ ਸਾਈਡ ਇਫੈਕਟਸ ਤੁਹਾਡੇ ਵਾਲਾਂ ਨੂੰ ਨਾ ਲੱਗਣ। ਹੁਣ ਆਪਾਂ ਗੱਲ ਕਰਦੇ ਹਾਂ ਨੈਕਸਟ ਤੇ ਆਖਰੀ ਟ੍ਰੀਟਮੈਂਟ ਦੀ। ਇਹਦੇ ਵਿੱਚ ਆਉਂਦਾ ਹੈ ਤੁਸੀਂ ਭ੍ਰੰਗਰਾਜ ਲੈਣਾ ਹੈ, ਅੱਧੇ ਤੋਂ ਥੋੜ੍ਹਾ ਜਿਹਾ ਘੱਟ ਚਮਚ, ਅੱਧੇ ਤੋਂ ਘੱਟ ਚਮਚ ਹੀ ਤੁਸੀਂ ਆਮਲਾ ਪਾਊਡਰ ਲੈਣਾ ਹੈ ਤੇ ਅੱਧੇ ਤੋਂ ਘੱਟ ਚਮਚ ਹੀ ਤੁਸੀਂ ਕਾਲੇ ਤਿਲ ਲੈਣੇ ਨੇ, ਯਾਨੀ ਕਿ 1 ਚਮਚ ਦੀ ਕੁਆਂਟਿਟੀ ਦੇ ਵਿੱਚ ਇਹਨਾਂ ਨੂੰ ਲੈਣਾ। ਤੁਸੀਂ ਇਹਨਾਂ ਨੂੰ ਮਿਕਸ ਕਰਕੇ ਸਟੋਰ ਕਰਕੇ ਵੀ ਰੱਖ ਸਕਦੇ ਹੋ ਤੇ ਵਿੱਚੋਂ 1 ਚਮਚ ਲੈ ਸਕਦੇ ਹੋ। ਇਹ ਤਿੰਨੋਂ ਦੀਆਂ ਤਿੰਨੋਂ ਚੀਜ਼ਾਂ ਵਾਲਾਂ ਨੂੰ ਗਰੋਥ ਵੀ ਕਰਦੀਆਂ ਨੇ ਤੇ ਜਿਹੜੇ ਵੀ ਪੋਸ਼ਕ ਤੱਤਵ ਬਾਡੀ 'ਚ ਘੱਟ ਜਾਂਦੇ ਨੇ ਜਿਹਨਾਂ ਕਰਕੇ ਵੀ ਇਹ ਹੇਅਰ ਫਾਲ ਹੁੰਦਾ ਹੈ, ਉਹ ਆਪਣੀ ਬਾਡੀ ਨੂੰ ਰਿਕਵਰ ਕਰਦੇ ਨੇ। ਬਹੁਤ ਵਧੀਆ ਟ੍ਰੀਟਮੈਂਟ ਹੈਗਾ। ਜਿਨ੍ਹਾਂ ਨੇ ਵੀ ਇਹਨਾਂ ਨੂੰ ਫੋਲੋ ਕੀਤਾ ਉਹਨਾਂ ਦਾ ਹੇਅਰ ਫਾਲ ਠੀਕ ਹੋਇਆ। ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਹੈ ਕਿ ਇਹਨਾਂ ਦੀ ਕੁਆਂਟਿਟੀ ਤੁਸੀਂ 1 ਦਿਨ ਦੇ ਵਿੱਚ 1 ਚਮਚ ਹੀ ਲੈਣੀ ਹੈ। ਇਹ ਬਹੁਤ ਛੋਟੀ ਜਿਹੀ ਇਨਫੋਰਮੇਸ਼ਨ ਹੈ, ਜ਼ਰੂਰ ਫੋਲੋ ਕਰਿਆ ਜੀ ਤਾਂ ਕਿ ਹੇਅਰ ਫਾਲ ਰੁਕ ਸਕੇ। ਇਹਨਾਂ ਦੇ ਕੋਈ ਸਾਈਡ ਇਫੈਕਟ ਨਹੀਂ ਹੈਗੇ। ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਪਲੀਜ਼ ਆਪਦੇ ਕਮੈਂਟਸ ਦੇ ਨਾਲ ਜ਼ਰੂਰ ਦੱਸਿਆ ਜੀ। ਜੇਕਰ ਵਧੀਆ ਲੱਗੀ ਹੈ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਦੇ ਫਰੈਂਡਸ ਦੇ ਨਾਲ ਜ਼ਰੂਰ ਸ਼ੇਅਰ ਕਰਿਆ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਨਾਲ। ਉਦੋਂ ਤੱਕ ਵਾਸਤੇ ਗੁੱਡ ਬਾਏ।